अल्लाह मिन शैतान रजीम, बिस्मिल्लाह रहमान रहीम। अस्सलाम वालेकुम दोस्तों, आप देख रहे हैं अतमाद टी वी और मैं आपका दोस्त मंजूर अहमद। दोस्तों की खिदमत पहले की तरह हाज़िर होया भाई मज़र दे कोल। लोकेशन इन्हां दी आबादी खुंगरा, तहसील तांदले वाला, ज़िला फैसलाबाद। नंबर इन्हां दा दस दिने। उस तो पहले अपने दोस्त इस चैनल में करो सबसक्राइब, तो वीडियो में दोस्तों नाल जरूर शेयर करो। तो अज दो मज्जां, हाँ जी दो मज्जां, दोनों ही जानवर, हाँ जी, एक सुई हुई है एक सोन वाली है। बाकी डिटेल नाल नाल ही दसने। उस तो पहले दोस्तों अपने चैनल में सबसक्राइब करो, तो वीडियो में शेयर जरूर करो। ये बार बार आखन का मकसद है कि दोस्तों असं भी रमज़ान शरीफ के महीने के विच तुहाडे वास्ते मेहनत करने हैं। जिन्ना एक तुसी दोस्तों के नाल वीडियो में शेयर कर सो, सबसक्राइब चैनल में कर सो, सानू यही साडा आउटपुट है। तो उस बाद असं इंशाल्लाह दोस्तों एक वीडियो भी कल या परसों बनावांगे, अल्लाह खैर करे। ये सारिया दोस्तों के अगे एक आजाना रिक्वेस्ट है, ये कोई धक्का नहीं है, कोई किसी वास्ते हुक्म नहीं है, कोई नहीं समझना कि क्यों साढ़े पिंड दे विच आबादी की मस्जिद ज़ेरे तामीर है। इंशाल्लाह उहदी मुकम्मल वीडियो भी बनावांगे, वीडियो अपलोड भी करांगे। जिहड़े भी दोस्त हसबे तौफीक अपने अल्लाह पाक की तौफीक दे नाल, दिली ख्वाहिश दे नाल जो कोई हिस्सा लेना चाहे, वो जी तुसी इंशाल्लाह तुहाडी अमानत अल्लाह मेरे दे हुक्म नाल अपना इमाम मस्जिद तक खजानची तक पहुँचाया जा सी रमज़ान शरीफ के सदके दे नाल। अल्लाह पाक दे घर की खिदमत करो जिन्ना कोई अल्लाह पाक दे राह ते दे सकदा है। अल्लाह पाक अजकल दे हालात मुसीबत परेशानियां इस महीने के सदके दे नाल, सदके खैरात देवन दे सदके दे नाल, अल्लाह पाक करोना की वबा तो होर भी किसी किस्म की बीमारी अल्लाह पाक उस तो इस परेशानी तो जान छुड़ावे। जो हो सके मेरे नाल राबता कर लवे, मेरे नाल राबता करके अपना खजानची दा हाफिज़ साहब दा नंबर लमना चाहे, मैं नंबर बकायदा दसा उन्हां दा अकाउंट देवांगे। जिहड़ा भी दोस्त किसी दोस्त का अल्लाह पाक की राह से दिता हुआ जाया नहीं, इंशाल्लाह जाएगा। मस्जिद ज़ेरे तमीर है और काफ़ी हद तक जरूरत है मस्जिद न पैसों की। तो जरूर दोस्तों ये तुहाडे अगे एक मेरा पैगाम पहुँचाना हक है, तो जो हो सके अल्लाह पाक की राह से जरूर खिदमत करनी। नंबर मज़र भाई अपना देवो, मज्जा भाई मज़र के कोल खड़ियाँ, तो मेरा नंबर उपर लग्या होना जी 0344-29-20-538 0344-29-20-538 ये जी व्हाट्सएप ते लोकल नंबर मज़र भाई का। मेरा नंबर उपर लगे होगा, पहले नंबर से तुम छोटी दिखा रहे हैं, यू छड़ के टोरो, यदि डिटेल दसने नाल चुवाई भी करवानी भाई मज़र, इंशाल्लाह चुवाई भी नाल ही करवाने ताकि दुध का थना का चुआ पसमां का सारी क्लीयर हो जाए। डिटेल दोस्तों के वास्ते भाई मज़र एक माशाल्लाह तोहफा ही लैके आए ना, खूबसूरत जोटी है। ये दूजा सुहा सोई हुई है, हाँ जी मंजूर भाई दूसरा सुहा सोई है, दूसरा सुहा दोस्तों सुई हुई है। किन्ने एक दिन दी? 25 दिन दी मंजूर भाई सुई है, 25 दिन दी। चलो बच्चे दे वेखिया थले कट्टी कट्टा कट्टी भाई जान प्योर माशाल्लाह नीली दी कट्टी और मां नहीं खुली करके तुरंत दो पीछे बच्चे ले जावन दे तो खुली बच्चा तुरंत उधर दूसरा सुहा दोस्तों सुई हुई है ते थले कट्टी है, कट्टी दिखाने ओदे तो अंदाजा ला लिया जे तुसी भी मैं भी दस देना इंशाल्लाह कि किन्ने दिन दी सुई हुई है। बाकी दुध दी थन तुसी माशाल्लाह देख रहे हो बिल्कुल मुट्ठी भर विरलों के चारे थान माशाल्लाह माशाल्लाह बराबर विरल बिल्कुल नरम चमड़ी की बरीक चमड़ी की माशाल्लाह मोटे बराबर माशाल्लाह चंगी तगड़ी माशाल्लाह जोटी है। काली स्याह जोटी हर पास पूछल ते मत्था माशाल्लाह सिर्फ सफेद है। कट्ठी तो लै आओ, हाँ जी अंदाजा लाओ तुम भी, दोस्त भी देख लेंगे माशाल्लाह दुध चंगा रज के छड़े हुआ पशम बिल्कुल ते अंदाजन मेरे हिसाब नाल तो महीने के लगभग उपर थले किधरे सुई हुई है। बाकी तुसी खुद अंदाजा ला लो भाई महीने दे एक दो दिन थले होंगे वध ना होंगे ठीक है। कट्टी माशाल्लाह तगड़ी है सोहनी चंगी संभी पली हुई कट्टी भी है, काली स्याह कालियां अखा कट्टी भी माशाल्लाह ते जोटी बिल्कुल वखी ना होने के बराबर, सिंह माशाल्लाह बड़ा प्यारा जिसम ते मुंह ते जुड़दा, अखा भी सफेद माशाल्लाह नजर भाई ते तुरन दे ते लाओ बच्चा जनाब इंदी करिए चुवाई दोस्तों के वास्ते माशाल्लाह खूबसूरत जरा तोहफा लैके मदर भाई आए चारे थान माशाल्लाह विरलों के मुठ्ठी भर लिबास सोना पुठा चंगा चाड़ा तगड़ा रत पेताली सोहनी जोटी है। अल्लाह मेरे दे हुक्म नाल किधरे किसी भी दोस्त के कोल जाते हैं ना तो कोई दोस्त नींद नहीं सकता कि जनाब सानू मदर भाई ने चीज़ नहीं सही लिया के दी। बाकी चुवाई जी नाल ही कर दें दारा चेक कराओ दुध चेक कराओ दुध बाकी दस भी दिन भाई मदर मदर भाई पक्का
ਜਿਹੜਾ ਚੁਆਈ ਕਰਵਾ ਕੇ ਦੋਨਾਂ ਟਾਈਮਾਂ ਦਾ ਟਾਈਮ ਟੂ ਟਾਈਮ ਗੱਡਵੀ ਮਾਰ ਕੇ ਨੇਕ ਮਹੀਨਾ ਮਾਸ਼ਾਅੱਲਾ ਕਿਸੇ ਦੋਸਤ ਨੂੰ ਗਲਤ ਬਿਆਨ ਨਹੀਂ ਨਾ ਹੋਵੇ ਜੀ ਜਿਹੜਾ ਹੋਇਆ ਦੱਸਣਾ ਹੋਈ ਹੈ ਕਿਲੋ ਘੱਟ ਦੱਸਣਾ ਹਾਂ ਕਿਲੋ ਮੈਂ ਹੀ ਗੱਲ ਕਰਾਂ ਕਿਲੋ ਅੱਧਾ ਭਾਈ ਮੇਰੇ ਘੱਟ ਦੱਸ ਦੇਣਾ ਉਹਦੇ ਵਿੱਚ ਤੇਰੀ ਇੱਜ਼ਤ ਤੇ ਬੇਇੱਜ਼ਤੀ ਨਹੀਂ ਹੈ ਬਿਲਕੁਲ ਮਨਜ਼ੂਰ ਭਾਈ ਇਸ ਦੇ ਥੱਲੇ ਦੁੱਧ 16 ਲੀਟਰ ਆਪਾਂ 15 ਲੀਟਰ ਚਵਾ ਕੇ ਦੇਵਾਂਗੇ ਦੋ ਟਾਈਮ ਚੋਲਣ ਤਿੰਨ ਟਾਈਮ ਚੋਲਣ 15 ਨੂੰ ਵੀ ਛੱਡ ਦਿਓ ਤੁਸੀਂ 14 ਕਿਲੋ ਠੰਡਾ ਠੰਡਾ ਜਿੱਥੇ ਮਰਜ਼ੀ ਕੋ ਗੜਵੀ ਮਾਰ ਲਵੇ ਮੁਕੰਮਲ ਨਹੀਂ ਬੱਚੇ ਨੂੰ ਛੱਡ ਕੇ ਬੱਚੇ ਨੂੰ ਛੱਡ ਕੇ 14 ਕਿਲੋ ਪੱਕਾ ਜਿਹੜਾ ਦੁੱਧ ਚੁਆਈ ਬੱਚੇ ਸਮੇਤ 18 ਲੀਟਰ ਜਿੱਥੇ ਮਰਜ਼ੀ ਕੋ ਚੋਗ ਲਵੇ ਟੈਨਸ਼ਨ ਨਹੀਂ ਲੈਣੀ ਮਨਜ਼ੂਰ ਭਾਈ ਤੁਸੀਂ ਸਾਰਾ ਹੀ ਚੋਦਾ ਮੈਂ ਕਹਿੰਦਾ ਮਦਰ ਭਾਈ ਇਹਦੇ ਵਿੱਚ ਤੁਹਾਡੀ ਇੱਜ਼ਤ ਹੈ ਮੇਰੀ ਨਹੀਂ ਠੀਕ ਹੈ ਮਨਜ਼ੂਰ ਭਾਈ ਕੋਈ ਮਸਲਾ ਨਹੀਂ ਜਾ ਕੇ ਦੁੱਧ ਅਗਰ ਜਾਨਵਰ ਵਧਾਉਂਦਾ ਹੈ ਨਾ ਦੁੱਧ ਜ਼ਿਆਦਾ ਹੁੰਦਾ ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਨਾ ਅੱਛੇ ਲਫ਼ਜ਼ਾਂ ਨਾਲ ਯਾਦ ਕੀਤਾ ਜਾਣਾ 14 ਤੋਂ 15 ਕਰ ਲਓ ਚਲੋ ਬੱਚੇ ਸਮੇਤ ਨਾ 15 ਕਿਲੋ ਸਾਰਾ ਦੁੱਧ ਬੱਚੇ ਤੋਂ ਇਲਾਵਾ 14 ਕਿਲੋ ਠੰਡਾ ਦੁੱਧ ਚੁਆਈ ਕਰਵਾ ਕੇ ਅਸਾ ਭਾਈ ਚੋਗੋ ਇਹ ਜੀ ਪਸਮਾ ਦੇਖੋ ਚਾਰਾਂ ਥਣਾਂ ਦਾ ਕਰੋ ਚੁਆਈ ਮੈਂ ਬਹਿਣਾ ਉਸ ਸਾਈਡ ਤੋਂ 14 ਕਿਲੋ ਜੀ ਦੋਸਤੋ ਦੋਨਾਂ ਟਾਈਮਾਂ ਦਾ ਇਹ ਮੇਰੀ ਜੋਟੀ ਨੂੰ 8 ਦਿਨ ਜੀ ਅਗਰ ਕੋਈ ਖਾਲ ਵੰਡਾ ਪਾਵੇ ਕੋਈ ਸੇਵਾ ਕਰੇ ਜੀ ਜੋਟੀ 24 ਤੋਂ 5 ਲੀਟਰ ਤੇ ਨਾ ਜਾਵੇ ਜੀ ਪਹਿਲੇ ਸੂਏ ਦਾ ਜਿਹੜਾ ਮਾਲਕ ਦਾ ਰਿਕਾਰਡ ਹੈ ਨਾ 18 ਤੋਂ 19 ਲੀਟਰ ਪਹਿਲੇ ਸੂਏ ਦਿੰਦੀ ਰਹੀ ਹੈ 24-25 ਤੇ ਕਾਫੀ ਜ਼ਿਆਦਾ ਦੁੱਧ ਹੁੰਦਾ ਹੈ ਮਦਰ ਭਾਈ ਅਗਰ ਇਹ ਜੋਟੀ ਸਾਫ ਹੀ ਦੁੱਧ ਜਿੰਨਾ ਦੱਸ ਰਹੇ ਹੋ ਨਾ ਭਾਈ ਮੇਰੇ ਇੰਨਾ ਵੀ ਕਰ ਛੱਡੇ ਨਾ ਤੇ ਭਾਈ ਇਨਸ਼ਾਅੱਲਾ ਕਰੇਗੀ ਦੁੱਧ 17 ਇਹਦੇ ਵਰਗੀ ਮਹਾਨ ਜੋਟੀ ਕੋਈ ਨਹੀਂ ਹਾਂਜੀ ਇਹਦੇ ਵਰਗੀ ਮੈਂ ਕਿਹਾ ਮਹਾਨ ਜੋਟੀ ਕੋਈ ਨਹੀਂ ਐਵੇਂ ਨਾ ਲਈ ਜਾਣਾ 25 ਕਿਲੋ 20 ਕਿਲੋ ਉਹ ਗਲਤ ਬਿਆਨੀਆਂ ਹੁੰਦੀਆਂ ਨੇ ਮਨਜ਼ੂਰ ਭਾਈ ਤੁਸੀਂ ਜਿਹੜਾ ਹਾਜ਼ਰ ਤੁਹਾਡੇ ਕੋਲ ਨਾ ਤੁਸੀਂ ਹੁੰਦੀ ਗਰੰਟੀ ਹਾਜ਼ਰ ਆਪਾਂ ਭਾਈ ਜਾਨ ਮਨਜ਼ੂਰ ਭਾਈ ਨੇ 14 ਲੀਟਰ ਕਹਿਆ ਤਾਂ 14 ਲੀਟਰ ਚਵਾ ਕੇ ਦਵਾਂਗੇ ਲੇਕਿਨ ਦੁੱਧ ਜ਼ਿਆਦਾ ਕੋਈ ਵੀ ਦੋਸਤ ਆਏ ਆਪਣਾ ਟਾਈਮ ਕੱਢ ਕੇ ਆਏ ਲਾਈਵ ਚਵਾਈ ਮੰਗਾਏ ਦੋਨਾਂ ਟਾਈਮਾਂ ਦਾ 14 ਕਿਲੋ ਚਵਾਈ ਕਰਵਾ ਕੇ ਆਪਣੀ ਗੱਡਵੀ ਮਾਰੇ ਮੀਟਰ ਨਾਲ ਚੈੱਕ ਕਰੇ ਬਾਕੀ ਦਾਰਾਂ ਤੁਹਾਡੇ ਸਾਹਮਣੇ ਨੇ ਮਾਸ਼ਾਅੱਲਾ ਬਿਲਕੁਲ ਨਰਮ ਚਵਾ ਹੈ ਜੀ ਪਿਛਲੇ ਥਾਣਾ ਦੀ ਚੁਆਈ ਕਰ ਰਹੇ ਨੇ ਬਿਲਕੁਲ ਸਾਫ ਚੁਆਈ ਹੈ ਮਾਸ਼ਾਅੱਲਾ ਹੈ ਫੜਾ ਚੰਗਾ ਮਾਸ਼ਾਅੱਲਾ ਸੋਹਣਾ ਚੁਆ ਹੈ ਥਣ ਵੀ ਸੋਹਣੇ ਨੇ ਮਾਸ਼ਾਅੱਲਾ ਕੱਦ ਬੁੱਤ ਵੀ ਚੰਗਾ ਤਗੜਾ ਹੈ ਜੋਟੀ ਕੋਲ ਦੁੱਧ ਵੀ ਮਾਸ਼ਾਅੱਲਾ ਚੰਗਾ ਇਸ ਨੂੰ 14 ਕਿਲੋ ਦੋਨਾਂ ਟਾਈਮਾਂ ਦਾ ਜ਼ਿਆਦਾ ਹੈ ਲੇਕਿਨ ਕਮ ਅਜ਼ ਕਮ ਤੁਹਾਨੂੰ 14 ਦੱਸ ਰਹੇ ਹਾਂ ਥੱਲੇ ਦੂਸਰੇ ਵੀ ਮੱਝ ਹੀ ਹੈ ਮਾਸ਼ਾਅੱਲਾ ਕੱਟੀ ਚੰਗੀ ਤਗੜੀ ਕੰਜੀ ਮਾਸ਼ਾਅੱਲਾ ਵੇਖ ਲਓ ਪੂਰੀ ਜੋਟੀ ਹੈ ਥੱਲੇ ਅੱਲਾ ਖੈਰ ਕਰੇ ਕੋਈ ਵੀ ਦੋਸਤ ਖਰੀਦਦਾ ਲੈਂਦਾ ਅਤੇ ਇਹ ਨੁਕਸਾਨ ਇਹਦੇ ਵਿੱਚ ਕੋਈ ਨਹੀਂ ਅੱਲਾ ਮੇਰੇ ਦੇ ਹੁਕਮ ਨਾਲ ਅਤੇ ਦੁੱਧ ਬਾਈ ਮਜ਼ਰ ਨਾਲ ਨਾਲ ਚੁਆਈ ਹੋ ਰਿਹਾ ਜੀ ਜੀ ਗੱਲਾਂ ਜਿਹੜੀਆਂ ਡਿਟੇਲ ਦੱਸ ਛੱਡੀ ਹੈ ਜੀ ਜੀ ਅਤੇ ਇਹਦੀਆਂ ਹੁਣ ਪਿਆਰ ਭਰੀਆਂ ਗੱਲਾਂ ਕਰੋ ਮਨਜ਼ੂਰ ਬਾਈ ਗੱਲਾਂ ਕਰਨੀਆਂ ਨੇ ਮੁੱਕਦੀਆਂ ਮੁੱਕਦੀਆਂ ਦੋਸਤਾਂ ਨੇ ਪਤਾ ਕਿ ਪਹਿਲੀ ਵਾਰੀ ਆਪਾਂ ਵੀਡੀਓ ਕੋਈ ਨਹੀਂ ਪਾਉਣ ਲੱਗੇ ਦੋਸਤਾਂ ਨਾਲ ਖੁੱਲ੍ਹੇ ਦਿਲ ਨਾਲ ਪਿਆਰ ਮੁਹੱਬਤ ਕਰੀ ਦੀ ਕਿਸੇ ਨਾਲ ਜਾਤੀ ਅੱਜ ਤੱਕ ਆਪਾਂ ਨਹੀਂ ਕੀਤੀ ਜੀ ਜਿੰਨੇ ਦੀ ਚੀਜ਼ ਦਾ ਮੁੱਲ ਆਪਾਂ ਉਨਾ ਹੀ ਮੰਗਦੇ ਹਾਂ ਜਿਹੜਾ ਲੈ ਲੈਣਾ ਮੁੱਲ 2,60,000 ਰੁਪਇਆ ਆਪਾਂ ਇਹਦਾ ਲੈ ਲੈਣਾ ਫਾਈਨਲ ਜਿਹਾ 2,60,000 ਥੱਲੇ ਕੱਟੀ 14 ਕਿਲੋ ਦੁੱਧ ਅਤੇ ਚੰਗੀ ਮਾਸ਼ਾਅੱਲਾ ਸੋਹਣੀ ਜੋਟੀ ਠੀਕ ਹੈ ਜੀ ਤੁਹਾਡੀ ਡਿਮਾਂਡ 2,60 ਹੀ ਹੈ ਮਦਰ ਬਾਈ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੈ ਕਿ ਦੋਸਤ ਜਿਹੜੇ ਆਉਂਦੇ ਨੇ ਕਿੱਥੋਂ ਕਿੱਥੋਂ ਸਫ਼ਰ ਕਰਕੇ ਆਉਂਦੇ ਨੇ ਰਮਜ਼ਾਨ ਸ਼ਰੀਫ ਦੇ ਮਹੀਨੇ 'ਚ ਕਾਫੀ ਤੰਗ ਹੋ ਕੇ ਜਾਂ ਟਾਈਮ ਕੱਢ ਕੇ ਆਉਣਾ ਬੜਾ ਮੁਸ਼ਕਿਲ ਹੁੰਦਾ ਉਹਨਾਂ ਦੇ ਵਾਸਤੇ ਕੀ ਹੌਸਲਾ ਅਫਜ਼ਾਈ ਹੈ ਇੱਜ਼ਤ ਦੇ ਜਿਹੜੇ ਵਿੱਚੋਂ ਕਿਰਾਏ ਦੀ ਗੁੰਜਾਇਸ਼ ਕਰਨੀ ਹੈ ਉਹ ਕਰੋ ਹਾਂ ਮਨਜ਼ੂਰ ਬਾਈ ਗੁੰਜਾਇਸ਼ ਕੋਈ ਨਹੀਂ ਹਕੀਕਤ ਬਾਤ ਹੈ ਮੈਂ ਬਿਲਕੁਲ ਜੇ ਮੈਂ ਇਹਦਾ 70 ਮੰਗ ਲੈਂਦਾ ਫਿਰ 10 ਛੱਡਦਾ ਲੇਕਿਨ ਮੈਂ ਬਿਲਕੁਲ ਜਿੰਨੇ ਜੋਟੀ ਮੁੱਲ ਉਨਾ ਮੰਗਿਆ ਨਹੀਂ ਜੋਟੀ ਨੂੰ ਮੁੱਲ ਕੋਈ ਨਹੀਂ ਇਹ ਤਾਂ ਮੈਂ ਵੀ ਬਿਲਕੁਲ ਮਾਸ਼ਾਅੱਲਾ ਤੁਹਾਡੇ ਕਹਿਣ ਦੇ ਬਾਵਜੂਦ ਕਹਿ ਰਿਹਾ ਦੁੱਧ ਦੇ ਹਿਸਾਬ ਨਾਲ ਖੂਬਸੂਰਤੀ ਦੇ ਹਿਸਾਬ ਨਾਲ ਕੱਟੀ ਦੇ ਹਿਸਾਬ ਨਾਲ ਮੁੱਲ ਕੋਈ ਨਹੀਂ ਲੇਕਿਨ ਜਨਾਬ ਸਾਡੀ ਰਿਕੁਐਸਟ 5,000 ਰੁਪਏ ਛੱਡਣੇ ਰਿਕੁਐਸਟ ਦਾ 5,000 ਦੀ ਮਨਜ਼ੂਰ ਬਾਈ ਇੱਕ ਵਾਰੀ ਹੋਰ ਰਿਕੁਐਸਟ ਮਨਜ਼ੂਰ ਬਾਈ ਇਹ ਹਕੀਕਤ ਬਾਤ ਹੈ ਮੈਂ ਚੋਟੀ ਮੇਰੀ 17 ਤੋਂ ਉੱਪਰ ਹੈ ਚੋਟੀ ਵੀ ਲੇਕਿਨ ਮੈਂ ਦੋਸਤਾਂ ਨਾਲ ਬਿਲਕੁਲ ਪਿਆਰ ਮੁਹੱਬਤ ਕਰਦਾ ਕਿਸੇ ਜ਼ਿਆਦਤੀ ਨਹੀਂ ਆਪਾਂ ਕਰਨੇ ਬਿਲਕੁਲ ਤੇਰੀ ਜੋਟੀ ਮਾਸ਼ਾਅੱਲਾ 3,00,000 ਦੀ ਵੀ ਹੈ ਮੈਂ ਨਹੀਂ ਕਹਿੰਦਾ ਕਿ ਮਾਸ਼ਾਅੱਲਾ ਤੇਰਾ ਰਿਜ਼ਾ ਕਿ ਅੱਲਾ ਪਾਕ ਜਿਹੜੇ ਦੋਸਤ ਕੋਲ ਜਾਂਦੀ ਅੱਲਾ ਉਹਨਾਂ ਦੇ ਨਸੀਬ ਦੇ ਵਿੱਚ ਕਰੇ 4-4 ਦੇ 5-5 ਦੇ ਫਿਰਦੇ ਆ ਜੀ ਮੋੜ ਮੁਸ਼ਕਲ ਨਾਲ ਚੰਗੀ ਲੱਭਦੀ ਹੈ ਹੋਰ ਲੈਣੀਆਂ ਹੋਣ ਤੇ ਸਵੇਰ ਲਾ ਕੇ ਸ਼ਾਮ ਤੱਕ ਜਿੰਨੀਆਂ ਮਰਜ਼ੀ ਚਲੋ ਮੈਂ ਨਹੀਂ ਖਪਦਾ ਜਿਹੜੇ ਵੀ ਦੋਸਤ ਆਣਗੇ ਉਹਨਾਂ ਨਾਲ ਪਿਆਰ ਮੁਹੱਬਤ ਕਰਾਂਗੇ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਕਰਾਂਗੇ ਚਲੋ ਮਾੜੀ ਮੋਟੀ ਜਿੰਨੀ ਕੁ ਹੋ ਸਕੇ ਕਰ ਦਿਆ ਜੀ 2,00,000 ਤੇ 55,000 ਰੁਪਇਆ ਦੋਸਤੋ ਜੇ ਜੈਸੇ ਇਸ ਗੱਲ ਨਹੀਂ ਸੀਗੀ ਲੇਕਿਨ ਇਨਸ਼ਾਅੱਲਾ ਦੋਸਤਾਂ ਨੂੰ ਪਤਾ ਕਿ ਜਿਆਤੀ ਆਪਾਂ ਨਹੀਂ ਕਰਦੇ 2,55,000 ਰੁਪਇਆ ਦੋਸਤੋ ਕੀਮਤ ਤੇ ਔਰ ਇਨਸ਼ਾਅੱਲਾ ਬਾ ਫਜ਼ਲੇ ਖੁਦਾ ਇਹਦੇ ਵਿੱਚੋਂ ਵੀ ਪਿਆਰ ਮੁਹੱਬਤ ਹੋ ਜਾਸੀਗੀ ਅੱਲਾ ਦੇ ਹੁਕਮ ਨਾਲ ਬਾਕੀ ਦੋਸਤੋ ਅੱਜ ਕੱਲ੍ਹ ਦੇ ਹਿਸਾਬ ਦੇ ਨਾਲ ਜੀ
ਇਹ ਟਾਈਮ ਹੁਣ 5 ਵਜ ਗਿਆ ਨਾ ਤਕਰੀਬਨ 5 ਦਾ ਟਾਈਮ ਹੈ 5 ਦੇ 5-10 ਮਿੰਟ ਉੱਪਰ ਥੱਲੇ ਹੀ ਹੋਏਗਾ ਸ਼ਾਮ ਦਾ ਟਾਈਮ ਹੈ ਇਹ ਸਵੇਰ ਕਿਸ ਟਾਈਮ ਦੀ ਚੁਆਈ ਹੋਈ ਹੋਈ ਹੈ ਮਨਜ਼ੂਰ ਭਾਈ ਆਪਾਂ ਝੂਠ ਨਹੀਂ ਬੋਲਣਾ ਜੀ ਇਹ 4 ਵਜੇ ਚੁਆਈ ਹੋਈ ਹੈ ਮਤਲਬ ਕਿ 12 ਤੋਂ 13 ਘੰਟੇ ਬਾਅਦ ਚੁਆਈ ਕੋਈ ਟਾਈਮ ਤਾਂ ਨਹੀਂ ਲੱਗਿਆ ਮਨਜ਼ੂਰ ਭਾਈ ਟਾਈਮ ਲੱਗਾ ਹੋਵੇ ਆਪਾਂ ਜ਼ਿੰਮੇਦਾਰ ਹੋਵਾਂਗੇ ਠੀਕ ਹੈ ਇਹ ਦੁੱਧ ਸਾਹ ਇਹ ਦੁੱਧ ਦੋਦਾਰ ਹੈ ਨਜ਼ਰ ਤੁਸੀਂ ਪਲਟੋ ਪਲਟੋ ਨਜ਼ਰ ਆ ਰਿਹਾ ਨਜ਼ਰ ਆ ਰਿਹਾ ਬਹਰਹਾਲ ਮਜ਼ਰ ਭਾਈ ਟਾਈਮ ਲਵੋ ਜਿਵੇਂ ਮਰਜ਼ੀ ਕਰੋ ਜਿਹੜਾ ਵੀ ਦੋਸਤ ਚੁਆਈ ਕਰੇ ਦੋਸਤਾਂ ਕੋਲ ਤੁਸੀਂ 14 ਕਿਲੋ ਦੱਸਿਆ ਟੈਨਸ਼ਨ ਚੁਆਈ ਦੀ ਆਪਾਂ ਦੁੱਧ ਦਾ ਟੈਨਸ਼ਨ ਨਹੀਂ ਆਪਾਂ ਲੈਣੀ ਜੀ ਆਪਾਂ ਅੱਜ ਗੱਲ ਹੀ ਹੋ ਕੀਤੀ ਜਿਹੜੇ ਆਪਣਾ ਦੁੱਧ ਹੈ ਠੀਕ ਹੈ 14 ਕਿਲੋ ਜੀ ਦੋਸਤੋ ਦੋਨਾਂ ਟਾਈਮਾਂ ਦੇ ਇਨਸ਼ਾਅੱਲਾ ਚੁਆਈ ਕਰਵਾ ਕੇ ਦੱਸਣਗੇ ਬਾਕੀ ਡਿਟੇਲ ਅਤੇ ਗੱਲਾਂ ਤੁਸੀਂ ਸੁਣ ਲਈਆਂ ਜੀ ਦੋ ਦੇਖ ਰਿਹਾ ਜੇ ਬਾਕੀ ਵੀ ਐਂਡ 'ਤੇ ਦਿਖਾ ਦਿੰਦੇ ਹਾਂ ਵੀਡੀਓ ਕਾਫੀ ਲੰਬੀ ਹੋ ਰਹੀ ਅਗਲੀ ਜੋਟੀ ਦਿਖਾਉਂਦੇ ਹਾਂ ਅਤੇ ਬਾਕੀ ਇਨਸ਼ਾਅੱਲਾ ਇਹਦੇ ਵਿੱਚ ਵੀ ਪਿਆਰ ਮੁਹੱਬਤ ਬਾਈ ਮਦਰ ਜ਼ਰੂਰ ਕਰ ਸਕਣਗੇ ਜੀ ਦੋਸਤੋ ਅਗੋ ਦੂਸਰੇ ਨੰਬਰ 'ਤੇ ਦਿਖਾ ਰਹੇ ਨੇ ਇਹਦੀ ਆਪਣਾ ਮਦਰ ਬਾਈ ਅੱਗੇ ਵੀ ਮੇਰਾ ਖਿਆਲ ਹੈ ਡਿਟੇਲ ਹੈ ਇਹਦੀ ਡਿਟੇਲ ਦੱਸੋ ਕਿੰਨਵਾਂ ਸੁਆ ਸੂਰ ਬਾਈ ਦੂਸਰਾ ਸੁਆ ਸੂਰ ਰਹੀ ਹੈ ਦੂਸਰਾ ਸੁਆ ਸੂਣ ਵਾਲੀ ਹੈ ਹਾਂਜੀ ਕਿੰਨਾ ਕੁ ਦਿਨ ਲੈਂਦੀ ਹੈ ਇਹਨੇ ਤਕਰੀਬਨ ਲੈ ਜਾਣਾ 6-7 ਦਿਨ 6-7 ਦਿਨ ਲੈਂਦੀ ਹੈ ਬਿਲਕੁਲ ਤਿਆਰ ਹੋਣ ਤੇ ਇਹ ਲੋ ਕੋਈ ਘਟਾਈ ਹੋਈ ਸੀ ਹਾਂਜੀ ਕੋ ਘਟਾਤੀ ਹੈ ਕਿ ਪਹਿਲੇ ਲੋ ਆਈ ਥੋੜੀ ਜੀ ਤੇ ਹੁਣ ਅੱਲਾ ਕਰ ਕੇ ਕੁਝ ਘਟਾਈ ਸੋ ਬਾਕੀ ਮਾਸ਼ਾਅੱਲਾ ਜੋਟੀ ਤੁਸੀਂ ਦੇਖ ਰਹੇ ਹੋ ਬਿਲਕੁਲ ਖੂਬਸੂਰਤ ਜੋਟੀ ਕੱਦ ਬੋਤਲ ਸੋਹਣੀ ਹੈ ਮਾਸ਼ਾਅੱਲਾ ਥਣ ਸੋਹਣਾ ਵਿਰਲਾਂ ਦੇ ਵਿੱਚ ਮੁੱਠੀ ਬਾਰ ਲੱਗਿਆ ਹੋਇਆ ਸੀ ਦੂਸਰਾ ਸੁਆ ਸੋਹਣਾ ਹੁਣ ਤੇ ਦਿਨ ਲੈਂਦੀ 3-4 ਦਿਨ ਲੈ ਜਾਵੇ 5 ਦਿਨ ਲੈ ਜਾਵੇ ਬਾਕੀ ਮਾਸ਼ਾਅੱਲਾ ਚੰਗੀ ਮੋਟੀ ਸੌਖੀ ਸੋਹਣੀ ਹੈ ਤੇ ਜੋਟੀ ਦੀ ਦੁੱਧ ਦੀ ਐਵਰੇਜ ਮਦਰ ਬਾਈ ਉਮੀਦ ਕੀ ਕੀਤੀ ਜਾਂਦੀ ਕੱਲਾ ਦੋ ਕੰਮ ਪਹਿਲੀ ਐਵਰੇਜ ਮਾਲਕਾ ਦੱਸੀ ਨਾ ਕਿ 12 ਲੀਟਰ ਮਾਲਕਾ ਐਵਰੇਜ ਦੱਸੀ ਹੈ ਤੇ ਇਨਸ਼ਾਅੱਲਾ ਐਸਾ ਹੀ 15-16 ਇਨਸ਼ਾਅੱਲਾ ਅੱਲਾ ਦੇ ਹੁਕਮ ਦੇਗੀ ਚਲੋ ਅੱਲਾ ਖੈਰ ਕਰੇ ਮੂੰਹ ਦੀ ਕਿਵੇਂ ਮੂੰਹ ਦੀ ਬਿਲਕੁਲ ਅਸੀਰ ਸ਼ਰਾਬ ਕੰਨੀਆਂ ਵਾਲੇ ਕਰਦੀ ਪਈ ਹੈ ਠੀਕ ਹੋ ਗਿਆ ਜੀ ਐ ਤੁਰਨ ਦੇ ਹੋਏ ਨੇ ਖੁੱਲੀ ਕਰਕੇ ਪਿਛਾਂ ਕਿਤੇ ਲੈ ਤੁਲੋ ਦੂਜਾ ਸਵਾ ਸੋਹਣਾ ਦਿਨ ਲੈਂਦੇ ਬਾਕੀ ਮਾਸ਼ਾਅੱਲਾ ਤੁਹਾਡੇ ਸਾਹਮਣੇ ਕੱਦ ਬਹੁਤ ਚੰਗਾ ਸੋ ਥਣ ਸੋਹਣਾ ਸੋ ਹਵਾਨੇ ਤੇ ਲੋ ਬਣਾਈ ਹੋਈ ਹੈ ਇਨਸ਼ਾਅੱਲਾ ਉਹ ਵੀ ਸੈੱਟ ਕਰ ਜਾਸੀਗੀ ਕੀਮਤ ਬੋਲ ਪੱਕੀ ਤੇ ਗੱਲ ਮੁਕਾਈ ਭਾਈ ਇਹ ਜੋਠੀ ਆਪਣੀ ਵੇਖ ਗਈ ਸੀਗੀ ਸਿਰਫ ਥੋੜਾ ਜਿਹਾ ਇਹਨਾਂ ਦਾ ਮਸਲਾ ਬਣ ਗਿਆ ਉਹਨਾਂ ਬਿਆਨਾ ਵੀ ਆਪਾਂ ਨੂੰ ਕਰਾ ਛੱਡਿਆ ਲੇਕਿਨ ਉਹਨਾਂ ਕੁਦਰਤੀ ਕੋ ਘਰ 'ਚ ਮਸਲਾ ਬਣ ਗਿਆ ਮੈਨੂੰ ਲੱਗਾ ਕਿ ਮਦਰ ਭਾਈ ਸਾਨੂੰ ਕੋਈ ਵੇਟ ਕਰ ਠੀਕ ਹੈ 8-9 ਦਾ ਵੇਟ ਮੈਂ ਕਿਹਾ ਭਾਈ ਮੇਰੇ ਕੋਲ ਤਾਂ ਫਿਰ ਵੇਟ ਨਹੀਂ ਹੁੰਦਾ ਮੈਂ ਉਹਨਾਂ ਦਾ ਬਿਆਨਾ 20,000 ਰੁਪਇਆ ਇਹਨਾਂ ਨੂੰ ਬਿਆਨਾ ਵਾਪਸ ਕਰ ਦਿੱਤਾ ਚਲੋ ਬੜੀ ਗੱਲ ਹੈ ਵੀ ਨੇਕ ਦਿਲੀ ਹੈ ਜਿਹੜਾ ਬਿਆਨਾ ਆਇਆ ਹੋਇਆ ਵਾਪਸ ਕਰ ਦਿੰਦੇ ਮਨਜ਼ੂਰ ਭਾਈ ਆਪਣੀ ਇਹ ਗੱਲ ਦਾ ਰਿਕਾਰਡ ਕੋਈ ਮਸਲਾ ਨਹੀਂ ਗਾ ਚਲੋ ਇਹਦੇ ਜਨਾਬ ਹੁਣ ਕੀਮਤ ਬੋਲੋ ਕੀਮਤ ਜਿਹੜੀ ਭਾਜੀ ਲੈ ਲੈਣੀ ਹੈ 2,40,000 ਰੁਪਇਆ ਨਾ ਯਾਰ ਇਹਦਾ ਨਾ ਕਰ ਤੂੰ ਇਹ ਇੱਕ ਦੱਸ ਛੱਡ ਸਾਨੂੰ ਕਿੰਨੇ ਦੀ ਉਹਨਾਂ ਨਾਲ ਫਾਈਨਲ ਹੋਈ ਉਹ ਹੀ ਐਂਡ ਕਰ ਛੱਡ ਮਨਜ਼ੂਰ ਭਾਈ ਗੱਲ ਤੁਹਾਨੂੰ ਸੱਚੀ ਕਰਨੀ ਸਾਫ਼ ਕਰਨੀ ਹੈ ਜੀ 2,05,000 ਦੀ ਫਾਈਨਲ ਮੇਰੀ ਹੋਈ ਸੀਗੀ 2,05,000 ਹਕੀਕਤ ਜੋ ਤੇ ਫਿਰ ਇਹ ਸਾਡੇ ਕੋਲ ਕਿੰਨਾ 35,000 ਰੁਪਏ ਉੱਤੇ ਤੂੰ ਮੰਗੀ ਖੜਾ 10,000 ਤੁਸੀਂ ਉਹਨਾਂ ਛਡਾ ਜਾਣਾ ਇਹ ਤੁਹਾਨੂੰ ਵੀ ਪਤਾ ਅੱਛਾ 10 ਤੇ ਬਾਕੀ ਰਹਿ ਗਿਆ 2-3 ਕੀ ਮਨਜ਼ੂਰ ਮੈਂ ਬਾਅਦ ਤੇ ਕੋਈ ਨਹੀਂ ਮੰਗੇ ਯਾਰ ਚਲੋ ਅੱਲਾ ਖੈਰ ਕਰੇ 2,05,000 ਦੇ ਵਿੱਚ ਇਸ ਤੋਂ ਹੁਣ ਗੱਟ ਜਿਹੜਾ ਵੀ ਕੋਈ ਦੋਸਤ ਰਾਬਤਾ ਕਰੇ ਕੋਈ ਕਰਨੀ ਹੋਵੇ ਤਾਂ ਕਰ ਲਿਆ ਜੀ ਤੁਹਾਡੀ ਮਰਜ਼ੀ ਦੀ ਗੱਲ ਠੀਕ ਹੈ ਦੋਸਤੋ ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ ਅੱਲਾ ਹਾਫਿਜ਼